मिंटू जी, अंतरराष्ट्रीय पद्धर से अडानी एंटरप्राइजेज, गौतम अडानी की कंपनी दे काफ़ी जिक्र हो रहा है क्योंकि मार्केट कैपिटलाइजेशन दे विच तकरीबन 48 बिलियन डॉलर का घाटा पै गया। इस हफ्ते जी अमरीका की एक रिसर्च फर्म वालों एक रिपोर्ट जारी की गई तो अडानी ग्रुप के नाल संबंधित जी उन्हों की फाइनैशियल स्थिति है उसके बारे उन्होंने बहुत बड़ी चिंताजनक या कह लो कि बड़िया सख्त टिप्पणियां कीतियां ने ते इस वेले शेयर्स की कीमत मुद्दे मो डिग गई है जी। बिल्कुल, जे आपां सारी रिपोर्ट दे विच जावांगे तां बहुत सारा आपां नूं टाइम चाहीदा है ते उहदे विच तुहानूं पता है जिहड़ियां इस तरह दीआं रिपोर्टां हुंदीआं ने कुछ शब्द इस तरह दे हुंदे आ जिन्हां नूं समझण वास्ते ही समां चाहीदा है जी, उन्हां दी व्याख्या करन वास्ते समां चाहीदा। पर बहरहाल जे आपां उहनूं संखेप दे विच मुख्तसर जे देखीए समझ के तां असल दे विच उस ग्रुप की उस फर्म की रिपोर्ट का कहना की है, कहना यह है कि इन्होंने स्टॉक नूं मैनिपुलेट करके अपना शेयर जिहड़ा है वह वजनदार किया ते उहदी इवज दे विच इन्होंने मोटे लोन हासिल किए। दूजा कि की रोल जिहड़े सीगे मतलब के मैनेजमेंट दे विच जिन्नियां कंपनियां ने कि वह अपने घर की गड्डी गंडा सिंह ड्राइवर अपने बंदियां नूं दे रखे सीगे बाईआं चों 8 घर दे जी। इस तो इलावा तीसरी गल जिहड़ी उन्होंने कही कि इन्होंने ऑफशोर कंपनियां वो समझदे हो तुसीं शैल कंपनियां जिद्दां बणदियां कि उन्होंने जरिए मनी लॉन्ड्रिंग की है। तीन चार नुक्ते अहम ने समझण वास्ते जी। तां इहनूं हुण जे आपां अगे तोरीए कि जिवें ही इह रिपोर्ट आई हिंडनबर्ग की तां असल दे विच की है कि वह भी शॉर्ट सेलर है जी, जी हाँ जी, वह भी इसे बाजार के प्लेयर ने असल दे विच, इह चीज़ समझण वाली है। ताही वो कहिंदे ये कहिंदे कि असीं तुहाडे ते मुकदमा पावांगे केस करांगे, वो जिदा अपने इत्थे पॉलिटिशियन इंडिया वाले करदे हुंदे आ ना, मैं तेरे ते माणा नहीं करूंगा, वो कहिंदे आ जाओ US आओ ते सही दिखाउने आ तारे तों साडे कोल सारा कुछ आ। तां फिर ये चुप करके बह गए आ अडानी ग्रुप वाले। तां बहरहाल ये आ मुक्तसर सारी जिहड़ी फर्म दी इहनां दी रिसर्च इहनां ने जो सिट्टा कढ़िया तां इहदे विच जो फिर असर वेखण नूं मिलिया वह असर इहो जिहा है कि उन्हें अज जिहड़ा साडा शेयर बाजार आ उहनूं तोड़ के रख दिता, झंझोड़ के रख दिता। शुरुआती दौर दे विच अज सवेरे ही खुलदे ही शेयर मार्केट 700 पॉइंट डिग पए, डिगण दा इह सिलसिला जारी रहा, गिरावट जारी रही और शाम तक जिहड़ी शाम तक रही, हालांकि देखो अंकड़े अपडेट होणगे हुंदे रहणगे, इह चल सो चल कम है जिहड़ा हुण। इहदे विच होया की है कि हिसाब ला लो अज जिहड़ी इहदी दौलत सीगी नैटवर्थ जिहड़ी है अडानी अपडेगे उह 7.88 लाख करोड़ रह गई, जिहड़ी कि 25 जनवरी नूं 9.20 लाख करोड़ सी। तुसीं हिसाब ला लो कि दो दिनां दे विच विच चिशम चिशम हो गया कम जी। तां गल इह आ कि इहदे विच कल्ला अडानी नहीं सेक्या जा रहा, अडानी का पैसा तो जरूर सारा पैसा है, इनवैसटर्स का पैसा है, बैंकिंग सैक्टर का पैसा, ईवन दो LIC का 75,000 करोड़ के करीब पैसा लगा हुआ है। हिसाब ला लो कि किस तरह गौरमेंट जी फेवर कर दी है, हिसाब ला लो LIC जी है तो इधर पैसा लाई बैठी है, SBI का शेयर है ये जी। तो गल यह है कि इस तो इलावा जो तुम देखोगे तो इनवैसटर्स का कहते हैं कि हूँ तक शाम के ऐदों ला लो कि 6-7 घंटे शाम के अंकड़े आ उन्होंने मुताबिक 3 लाख करोड़ के करीब डुब चुका है। रकम देखो कि जे इहदा अडानी का नुकसान तकरीबन 1.5 लाख करोड़ का हो चुका सीगा अज तो 5-6 घंटे पहला की गल करदा है, हुण तो 6 घंटे पहला की गल करदा है, तो इनवैसटर्स का उदों तक तकरीबन 2.5 तो 3 लाख करोड़ का नुकसान हो चुका है जी। सो ये बहुत वड्डा डुब्बा है। असी जा कह लो कि साडे वर्गे पहला ही बहुत कहंदे हुंदे सीगे विजय जी कि जिस दिन सेठ डुब्या उस दिन देश नूं भी नुकसान होएगा, तां तुसीं देख लो सेठ ते देश इन्हां दी आपस दे विच जिहड़ी गाढ़ी पवाई गई सी उहदा खमियाजा। अगे इन्हां दे खिलाफ किसानी अंदोलन च कोई बोलदा सीगा ते कुछ लोग कुछ भैन भरा विरोध भी करदे सन जी जी जी, तुहानूं कारोबार नहीं चाहीदा, बिजनेसमैन नहीं चाहीदे, पर तुसीं देखो कि किस तर्हां एक बंदे ते खेडिया दा मार्केट दे विच किन्ना पुट्ठा पैंदा, इहदा एग्जांपल जिहड़ा है ओह अज तुहाडे सामने, मिसाल तुहाडे सामने जी। जिहड़े आ शॉर्ट सैलर, जिहड़ी शॉर्ट स्क्वीज चलदी है किसे एक कंपनी दे शेयर्स दे पिछे जदों पैंदे ने ਵੱਖੋ ਮਤਲਬ ਪਹਿਲਾਂ ਵੀ ਹੁੰਦਾ ਰਿਹਾ ਜੀ, ਟੈਸਲਾ ਦੇ ਇਲੋਨ ਮਸਕ ਦੇ ਵੀ ਜਿਹੜੇ ਸ਼ੇਅਰ ਸੀਗੇ ਨਾਟ ਨਾਓ, ਹੁਣ ਤੇ ਉਹਨਾਂ ਦੇ ਸ਼ੇਅਰ ਮੁੱਦੇ ਮੋ ਡਿੱਗਣ ਦਾ ਰੀਜ਼ਨ ਵੱਖਰਾ ਰਿਹਾ, ਉਹਨਾਂ ਨੇ ਆਪ ਸ਼ੇਅਰ ਬੜੇ ਵੇਚੇ ਟਵਿੱਟਰ ਖਰੀਦਣ ਲਈ।
पर पहला जो पिछले सालों के टैसला के भविख में लैके बड़ी डावांडोल जी गल हुंदी सी, कंपनी नूं प्रॉफिट कोई नहीं सी बनता, पर जिहड़े इन्वेस्टर सी ओह कंपनी के भविख वल वेखते हुए इन्वेस्ट करते सी वी नहीं इस कंपनी ने रेवोल्यूशन लै आना। शॉर्ट सैलर इहो जी स्क्वीज करते सी कि कई बार शेयर किन्नी बार मोधे मोह डिग गया तो उत्ते नूं चढ़िया। हुण इह देखना होएगा भी इस स्थिति दे विच हुंदा की कुछ आ। पर जिहड़ी तुसीं ओह गल आखी है ना मिंटू जी कि जदों इन्हां ने कहा भी तुसीं तुहाडी रिपोर्ट दे विच खामियां ने ते असीं तुहाडे ते मानहानि दा दावा करांगे, जिहड़ा उस रिसर्च फर्म वालों कहा गया भी फिर इत्थे आके कर लो दावा फिर देख लैने आ। आई थिंक इंडिया हुंदा तां हुण तक मुकदमा हो जाणा सी, कोई चुक के जेल च सुट देना सीगा, अडानी साहब दे सारे चैनलां ते बयान आ जाणे सी इहनां दे ग्रुप दे, मतलब के मामला जिहड़ा जी ओह सौं गया बस। हुण यूएस है तुहानूं पता है उत्थे दी पत्रकारिता उत्थों दी बोलण दी आजादी कुछ भिन्न है वक्खरी है। तो गल इह है कि इह बिल्कुल साफ है स्पष्ट है। मैं तुहानूं दस दूंगा कि विजय जी साल भी दस दूंगा किसी दिन कढ के अज तो एक अंदाजा कि 4-5 साल पहला रौला पै गया सी उन्हां चीज़ां दा जिन्हां दा जिक्र अज आउंदा है रिपोर्ट दे विच। साडे कुछ मीडिया आउटलैट्स इदां दे सीगे जिन्हां ने रिसर्च कीती, जिन्हां ने डॉक्यूमेंट हासिल कीते, पर होया की कि कुछ अदारे ऐसे सीगे कि जिन्हां ते मुड़ के मुकदमेबाजी शुरू कर दिती गई, उन्हां नूं दबा लिया गया। वो जिहड़े आर्टिकल लिखण वाले रिसर्च करन वाले पत्रकार सी उन्हां नूं एक तरह नाल कह लो कि भंडिया गया बहुत ज्यादा। होया कि इस रिपोर्ट दे विच वी तुसीं देखोगे ते खास तौर ते एक चीज का जिक्र आ कि इंडियन गवर्नमेंट ने 4 इन्हां दे खिलाफ इन्वेस्टिगेशन खोलियां भी ने पर बनिया कख नहीं है। सो ये आके इस मामले च वेखन वाली गल जिहड़ी है, सोचण वाली गल है कि भाई इन्ना ज्यादा लोन, क्योंकि इन्ना ते जिहड़ा कर्जा है वह दस्या ते जा रहा कि तकरीबन बैंकां दा 2 लाख करोड़ रुपया, हिसाब ला लो 2 लाख करोड़ रुपया जो भी ये फर्म है या कह लो कि इन्हां दी कंपनी है ग्रुप है, इहदे ते 2 लाख करोड़ बैंकां दा, पर दस्या जा रहा कि 2 लाख करोड़ तो इलावा भी कर्जा है, ज्यादा कर्जा हो सकता है। इहदा मतलब है कि जे मान लो सेठ डुबदा है तो बैंकिंग सैक्टर हिल गया जी, हुण बैंकिंग सैक्टर चो गया पैसा किहदा जनता दा, तां हुण जे बैंक बचाउणे आ तां फिर तुहानूं इंजैक्ट करना पएगा पैसा, ओह पैसा किहदा जाएगा लोकां दा। बड़ी वड्डी समस्या है, गंभीर समस्या है जी। मिंटू जी ये दस्यो, अच्छा एक भी खबर आ रही है कि की कैप्टन अमरिंदर सिंह नूं भाजपा वालों किसी सूबे का गवर्नर नियुक्त किया जा सकता है जी। हाँ जी, अचानक चर्चा चली है कुछ समय पहला जदों उपराष्ट्रपति का इलैक्शन होना सीगा तो उस समय भी चर्चा चली सी कि कैप्टन अमरिंदर सिंह बनाए जा सकते हैं, पर उस वेले हालात ये सन कि इन्हां दी सेहत नासाज सीगी, ਤਾਂ ਉਹ ਤੋਂ ਬਾਅਦ ਉਹ ਚਰਚਾ ਜਿਹੜੀ ਸੀ ਉਹ ਕੱਲੀ ਬਸ ਚਰਚਾ ਹੀ ਰਹਿ ਗਈ, ਹੋਰ ਤਾਂ ਕੁਛ ਨਹੀਂ ਹੋਇਆ। ਪਰ ਹੁਣ ਇੱਕ ਗੱਲ ਨਵੇਂ ਸਿਰੇ ਤੋਂ ਜਿਹੜੀ ਸ਼ੁਰੂ ਹੋ ਰਹੀ ਹੈ ਉਹ ਇਹ ਆ ਕਿ ਥੋੜੇ ਦਿਨ ਪਹਿਲਾਂ ਭਗਤ ਸਿੰਘ ਕੋਸ਼ਿਆਰੀ ਜਿਹੜੇ ਕਿ ਮਹਾਰਾਸ਼ਟਰ ਦੇ ਗਵਰਨਰ ਨੇ, ਤਾਂ ਉਹਨਾਂ ਨੇ ਇਸ ਗੱਲ ਦੀ ਇੱਛਾ ਜਤਾਈ ਕਿ ਮੈਨੂੰ ਹੁਣ ਬਈ ਇਸ ਅਹੁਦੇ ਤੋਂ ਮੁਕਤ ਕਰੋ। ਉਹ ਜਿਵੇਂ ਕਹਿੰਦੇ ਸੀ ਨਾ ਹਾਲੇ ਮੈਂ ਸਾਂਭ ਕੁੰਜੀਆਂ ਧੀਆਂ ਕਰ ਚੱਲੀਆਂ ਸਰਦਾਰੀ ਜੀ, ਉਹ ਕਹਿੰਦੇ ਕਿ ਬਈ ਮੈਨੂੰ ਛੁੱਟੀ ਦਿਓ ਹੁਣ। ਤਾਂ ਉਹ ਤੋਂ ਬਾਅਦ ਅਚਾਨਕ ਇਹ ਗੱਲ ਨਿਕਲਦੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਮਹਾਰਾਸ਼ਟਰ ਦੇ ਵਿੱਚ ਗਵਰਨਰ ਵਜੋਂ ਤੈਨਾਤ ਕੀਤਾ ਜਾ ਸਕਦਾ, ਇਹਨਾਂ ਦੀ ਨਿਯੁਕਤੀ ਹੋ ਸਕਦੀ ਹੈ। ਤਾਂ ਹਾਲਾਂਕਿ ਚਰਚਾਵਾਂ ਨੇ, ਪਰ ਇਹਨਾਂ ਚਰਚਾਵਾਂ ਦਾ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਕਿਸੇ ਵੀ ਧਿਰ ਵੱਲੋਂ ਨਾ ਤਾਂ ਖੰਡਣ ਆਇਆ ਨਾ ਹੀ ਇਹਦੀ ਪ੍ਰਵਾਨਗੀ ਆਈ, ਚਾਹੇ ਉਹ ਭਾਜਪਾ ਖੇਮਾ ਹੋਵੇ ਤੇ ਚਾਹੇ ਇਧਰੋਂ ਇਹਨਾਂ ਦਾ ਆਪਣਾ ਮੋਤੀ ਮਹਿਲ ਹੋਵੇ, ਤਾਂ ਕਿਸੇ ਵੀ ਪਾਸਿਓਂ ਨਾ ਪ੍ਰਵਾਨਗੀ ਹੈ ਨਾ ਖੰਡਣ ਹੈ। ਪਰ ਇਹ ਹੋ ਵੀ ਸਕਦਾ, ਕਿਉਂਕਿ ਦੇਖੋ ਪੰਜਾਬ ਦੀ ਰਾਜਨੀਤੀ ਚ ਮੈਨੂੰ ਨੀ ਲੱਗਦਾ ਹੁਣ ਅਮਰਿੰਦਰ ਸਿੰਘ ਦਾ ਵਿਅਕਤੀਗਤ ਤੌਰ ਤੇ ਕੋਈ ਬਹੁਤਾ ਰੋਲ ਬਚਿਆ ਹੈ। ਲੋਕਾਂ ਨੇ ਕਿਉਂਕਿ ਰੋਲ ਕੇ ਰੱਖ ਦਿੱਤੇ ਨਾ ਪੁਰਾਣੇ ਸਿਆਸਤਦਾਨ ਜੀ, ਹੁਣ ਤਾਂ ਨਵਿਆਂ ਦੇ ਵਿੱਚ ਲੜਾਈ ਹੋਏਗੀ ਕਿ ਕੌਣ ਬੈਸਟ ਆ ਬਾਈ, ਦੂਜੇ ਸਾਰੇ ਛਣਕੇ ਜਿਹੜੇ ਆ ਉਹ ਛਾਨਣਾ ਲੱਗ ਜਾਏਗਾ, ਜਿਵੇਂ ਤੂੜੀ ਤੇ ਰੀਨ ਉਹ ਸਾਰਾ ਫਰਕ ਹੋ ਜਾਂਦਾ। ਤਾਂ ਦੂਜੇ ਪਾਸੇ ਭਾਜਪਾ ਨੂੰ ਐਸੇ ਚਿਹਰਿਆਂ ਦੀ ਜ਼ਰੂਰਤ ਹੈ ਜਿਹੜੇ ਕੌਮੀ ਪੋਲਿਟਿਕਸ 'ਚ ਕੰਮ ਆ ਸਕਣ ਘੱਟੋ ਘੱਟ। ਤਾਂ ਉਹਦੇ ਵਿੱਚ ਅਮਰਿੰਦਰ ਸਿੰਘ ਇੱਕ ਰਾਸ਼ਟਰਵਾਦੀ ਬੰਦਾ ਹੈ, ਫੌਜੀ ਹੈ, ਉਹ ਕਹਿ ਸਕਦੇ ਆ ਕਿ ਦੇਖੋ ਬਈ ਇੱਕ ਫੌਜੀ ਦਾ ਨਿਰਾਦਰ ਕੀਤਾ ਸੀਗਾ ਇਹਨਾਂ ਨੇ, ਇੱਕ ਬਜ਼ੁਰਗ ਆਗੂ ਦਾ ਨਿਰਾਦਰ ਕੀਤਾ ਸੀ, ਅਸੀਂ ਅਹੁਦਾ ਦਿੱਤਾ, ਇੱਕ ਸਿੱਖ ਦੀ ਕਦਰ ਕੀਤੀ ਆ ਅਸੀਂ। ਤੋ ਇਸ ਕਰਕੇ ਇੱਕ ਤੇ ਇਹ ਆ ਕਿ ਇੱਥੇ ਇਹਨਾਂ ਦਾ ਬਖੇੜਾ ਨਹੀਂ ਪਏਗਾ। ਤੁਸੀਂ ਦੇਖਿਆ ਹੋਣਾ ਕਿ ਜਿਵੇਂ ਹੀ ਇਹਨਾਂ ਨੇ ਰੈਲੀ ਦਾ ਐਲਾਨ ਕੀਤਾ ਸੀ ਪਟਿਆਲਾ ਦੇ ਵਿੱਚ, ਤੇ ਜਿਵੇਂ ਹੀ ਇਹਨਾਂ ਦੀ ਕਾਰਜਕਾਰਨੀ ਦਾ ਐਲਾਨ ਹੋਇਆ ਤਾਂ ਦੋਸ਼ ਇਹ ਲੱਗਿਆ ਕਿ ਪੁਰਾਣੇ ਜਿਹੜੇ ਟਕਸਾਲੀ ਭਾਜਪਾ ਸੀਗੇ ਕਿ ਬਈ ਤੁਸੀਂ ਉਹਨਾਂ ਨੂੰ ਕੋਈ ਜਗ੍ਹਾ ਹੀ ਨਹੀਂ ਦਿੱਤੀ,
ਉਹਨਾਂ ਨੂੰ ਤੁਸੀਂ ਜਗ੍ਹਾ ਨਹੀਂ ਦਿੱਤੀ ਤਾਂ ਉੱਥੇ ਰੌਲਾ ਪੈ ਗਿਆ। ਅੱਛਾ, ਇਹਨਾਂ ਨੂੰ ਉਹ ਰੈਲੀ ਵੀ ਢਾਲਣੀ ਪਈ। ਇਹਦੇ ਨਾਲ ਕੀ ਹੈ ਕਿ ਇੱਕ ਤੀਰ ਦੋ ਸ਼ਿਕਾਰ, ਇੱਕ ਤੇ ਇਹ ਆ ਕਿ ਬਈ ਥੋੜੀ ਦਿੱਖ ਚ ਫਰਕ ਪਵੇਗਾ, ਭਾਜਪਾ ਦਿਖਾਏਗੀ ਕੌਮੀ ਪੋਲਿਟਿਕਸ ਦੇ ਵਿੱਚ, ਦੂਜਾ ਹੈ ਕਿ ਕਲੇਸ਼ ਦਾ ਘਰ ਵੀ ਦੂਰ ਹੋਏਗਾ ਨਾ ਪੰਜਾਬ ਦੇ ਵਿੱਚੋਂ, ਕਿ ਇੱਕ ਧੜਾ ਇੱਕ ਧਿਰ ਘੱਟੋ ਘੱਟ ਉਹਨਾਂ ਨੂੰ ਕਹਿ ਦੇਣਗੇ ਤੁਹਾਨੂੰ ਹੁਣ ਅਸੀਂ ਰਸਗੁੱਲਿਆਂ ਦਾ ਬਈ ਇੱਕ ਡੱਬਾ ਦੇ ਦਿੱਤਾ ਹੈ, ਹੁਣ ਦੂਜਿਆਂ ਵਾਸਤੇ ਵੀ ਥੋੜੀ ਬਹੁਤੀ ਤੁਸੀਂ ਨਾ ਮਲਾਈ ਛੱਡ ਦਿਓ। ਇਸ ਕਰਕੇ ਹੋ ਸਕਦਾ ਹੈ, ਪੋਸੀਬਿਲਿਟੀ ਹੈ ਇਸ ਚੀਜ਼ ਦੀ, ਬਾਕੀ ਹੌਲੀ ਹੌਲੀ ਪਤਾ ਲੱਗੇਗਾ ਜਦੋਂ ਪੱਤੇ ਖੁੱਲਣਗੇ। ਪਰ ਹੁਸ਼ਿਆਰੀ ਦੀ ਇਹ ਜਿਹੜੀ ਇੱਛਾ ਹੈ, ਇਹਨੇ ਇਸ ਚਰਚਾ ਨੂੰ ਥੋੜਾ ਜਿਹਾ ਹੋਰ ਵੀ ਮਜ਼ਬੂਤ ਕੀਤਾ ਹੈ। ਜੀ ਮਿੰਟੂ ਜੀ, ਹੁਣ ਕਹਿੰਦੇ ਜਿਹੜੀਆਂ ਡਰੱਗਸ ਸੰਬੰਧੀ ਰਿਪੋਰਟਾਂ ਨੇ ਉਹ ਖੁੱਲਣ ਜਾ ਰਹੀਆਂ ਨੇ, ਅਤੇ ਕੁਝ ਪੁਲਿਸ ਅਫਸਰ, ਆਲਾ ਦਰਜੇ ਦੇ ਉੱਚ ਅਹੁਦੇ ਵਾਲੇ ਪੁਲਿਸ ਅਫਸਰ ਇਹਨਾਂ ਰਿਪੋਰਟਾਂ ਦੀ ਲਪੇਟ ਵਿੱਚ ਆ ਸਕਦੇ ਨੇ, ਕੀ ਵੇਰਵਾ ਜੀ? ਤੁਹਾਨੂੰ ਯਾਦ ਹੋਏਗਾ ਇਹਨਾਂ ਨੇ ਇੱਕ ਇੰਸਪੈਕਟਰ ਫੜਿਆ ਸੀਗਾ ਇੰਦਰਜੀਤ, ਜਿਹਦੇ ਕੋਲ ਬਹੁਤ ਡਰੱਗ ਫੜਿਆ ਗਿਆ ਸੀਗਾ, ਹਥਿਆਰ ਫੜੇ ਗਏ ਸੀਗੇ, ਪੰਜਾਬ ਪੁਲਿਸ ਦਾ ਹੀ ਸੀਗਾ। ਉਸ ਤੋਂ ਬਾਅਦ ਫਿਰ ਮਾਮਲਾ ਜਿਹੜਾ ਸੀਗਾ ਉਹ ਖੁੱਲਦਾ ਗਿਆ ਸੀਗਾ। ਉਸ ਤੋਂ ਵੀ ਪਹਿਲਾਂ ਅਸਲ ਦੇ ਵਿੱਚ ਸ਼ਸ਼ੀਕਾਂਤ ਹੁੰਦੇ ਸਨ, ਸਾਬਕਾ DGP ਆ ਹੁਣ ਤਾਂ ਜੇਲ੍ਹਾਂ ਦੇ, ਤਾਂ ਉਹਨਾਂ ਨੇ ਇੱਕ ਖੁਲਾਸਾ ਕੀਤਾ ਸੀਗਾ, ਇੱਕ ਚਿੱਠੀ ਲਿਖੀ ਸੀਗੀ ਸਾਰੇ ਡਰੱਗ ਦੇ ਮਾਮਲੇ ਨੂੰ ਲੈ ਕੇ। ਤਾਂ ਹਾਈਕੋਰਟ ਨੇ ਇਹਦੇ ਤੇ ਫਿਰ ਸਵੈ ਨੋਟਿਸ ਲੈਂਦੇ ਆ, ਥੋੜਾ ਮਤਲਬ ਕਿ ਸਰਗਰਮੀ ਵਾਲਾ ਕੰਮ ਵਧਾ ਦਿੱਤਾ। ਉਸ ਤੋਂ ਬਾਅਦ ਫਿਰ SIT ਦਾ ਗਠਨ ਹੋਇਆ ਸੀਗਾ। SIT ਦਾ ਗਠਨ ਜਿਹੜਾ ਹੋਇਆ ਤਾਂ ਉਹਦਾ ਮੁਖੀ ਲਾਇਆ ਗਿਆ ਸੀਗਾ ਹਰਪ੍ਰੀਤ ਸਿੰਘ ਨੂੰ। ਹਰਪ੍ਰੀਤ ਸਿੱਧੂ ਨੂੰ ਜਦੋਂ ਲਾਇਆ ਗਿਆ ਸੀਗਾ ਤਾਂ ਉਹਦੇ ਚ ਗਾਂਹ ਜਾ ਕੇ ਰਾਜਜੀਤ, ਜਿਹਦੇ ਬਾਰੇ ਚਰਚਾ ਚੱਲਿਆ ਕਿ ਇਹ ਇੰਦਰਜੀਤ ਦਾ ਬਹੁਤ ਗੂੜਾ ਮਿੱਤਰ ਹੈ ਤੇ ਦੋਨੇ ਇਕੱਠੇ ਹੀ ਰਹੇ ਨੇ, ਤਾਂ ਫਿਰ ਉਹਨੇ ਇਤਰਾਜ਼ ਜਤਾ ਦਿੱਤਾ ਸੀਗਾ ਕਿ ਮੈਨੂੰ ਸ਼ੱਕ ਆ ਕਿ ਮੈਨੂੰ ਫਸਾਏਗਾ। ਉਹ ਹੈੱਡ ਬਦਲ ਦਿੱਤਾ ਗਿਆ, ਫਿਰ ਆ ਗਈ ਸੀ ਜਾਂਚ ਪੜਤਾਲ ਸਿਧਾਰਥ ਚੱਟੋਪਾਧਿਆਏ ਕੋਲ। ਚੱਟੋਪਾਧਿਆਏ ਉਹੀ ਅਫਸਰ ਜਿਹੜੇ ਬਾਅਦ ਦੇ ਵਿੱਚ DGP ਬਣਦੇ ਨੇ ਐਨ ਕਾਂਗਰਸ ਦੇ ਆਖਰੀ ਦਿਨਾਂ ਦੇ ਵਿੱਚ। ਸੋ ਸਾਰੀ ਤੁਹਾਨੂੰ ਹੁਣ ਜਿਵੇਂ ਅਮਿਤ ਸ਼ਾਹ ਨੇ ਕਿਹਾ ਸੀ ਨਾ ਕਰੋਨੋਲੋਜੀ ਸਮਝ ਆ ਗਈ। ਇਹ ਮਾਮਲਾ ਉਦੋਂ ਦਾ ਚੱਲਦਾ ਪਿਆ, ਅੱਜ ਤੋਂ 4-5 ਸਾਲ ਦਾ, ਪਹਿਲਾਂ ਦਾ ਹਾਈਕੋਰਟ ਤੋਂ ਚੱਲਦਾ ਆ ਰਿਹਾ ਮਾਮਲਾ ਚੱਲਦਾ ਆ ਰਿਹਾ। ਤਾਂ ਬਹਿਰਹਾਲ ਚਾਰ ਰਿਪੋਰਟਾਂ ਨੇ ਜਿਹੜੀਆਂ ਕਿ ਸੀਲਡ ਰਿਪੋਰਟਾਂ ਨੇ, ਜਿਹਦੀ ਚਰਚਾ ਤੁਸੀਂ ਅਕਸਰ ਕਿਤੇ ਨਾ ਕਿਤੇ ਗਾਏ ਵਗਾਏ ਸੁਣੀ ਹੋਏਗੀ। ਤਾਂ ਉਹ ਚਾਰ ਰਿਪੋਰਟਾਂ ਐਸੀਆਂ ਰਿਪੋਰਟਾਂ ਨੇ ਜਿਹਦੇ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਕਿਸ ਤਰ੍ਹਾਂ ਨਸ਼ਾ ਤਸਕਰਾਂ ਦੇ ਨਾਲ ਖਾਕੀ ਰਲੀ ਹੋਈ ਆ, ਕਿਸ ਤਰ੍ਹਾਂ ਵੱਡੇ ਅਫਸਰ ਇਹ ਖੁਦ ਇਸ ਧੰਦੇ ਦੇ ਵਿੱਚ ਸ਼ਾਮਲ ਆ। ਪਰ ਉਹ ਰਿਪੋਰਟ ਸਰਕਾਰ ਕੈਪਟਨ ਦੀ ਤਾਂ ਖੁਲਵਾ ਹੀ ਨਹੀਂ ਸਕੀ, ਕਿਉਂਕਿ ਇਹਨਾਂ ਨੇ ਤਾਂ ਫਿਰ ਆਪਣਾ ਡੰਗ ਟਪਾਊ ਨੀਤੀ ਵਾਲਾ ਕੰਮ ਆਰੰਭਿਆ ਹੋਇਆ ਸੀਗਾ। ਹੁਣ ਨਵੀਂ ਸਰਕਾਰ ਦੇ ਵਿੱਚ ਜਾ ਕੇ ਆਸ ਜਾਗੀ ਆ, ਕਿਉਂਕਿ ਅੱਜ ਸੁਣਵਾਈ ਹੋਈ ਆ ਇਹਦੇ ਤੇ। ਹੁਣ ਹਾਈਕੋਰਟ ਨੇ ਜਵਾਬ ਮੰਗ ਲਿਆ, ਤਰੀਕ ਸਾਰੀ 10 ਕੁ ਦਿਨ ਦੀ ਪਈ ਆ। ਹਾਈਕੋਰਟ ਨੇ ਕਿਹਾ ਕਿ ਇਹ ਰਿਪੋਰਟਾਂ ਖੁੱਲਣੀਆਂ ਚਾਹੀਦੀਆਂ, ਇਹਦੇ ਆਧਾਰ ਤੇ ਕਾਰਵਾਈ ਹੋਣੀ ਚਾਹੀਦੀ ਆ। ਕਿਉਂ? ਕਿਉਂਕਿ ਇਹ ਸਰਕਾਰ ਜਿਹੜੀ ਮਾਨ ਸਰਕਾਰ ਆ ਇਹ ਹੁਣ ਬਹੁਤਾ ਅਪੋਜ਼ ਨਹੀਂ ਕਰ ਸਕਦੀ ਇਸ ਮੁੱਦੇ ਤੇ, ਨਹੀਂ ਤੇ ਰੁਲ ਜਾਣਗੇ ਤੱਪੜ। ਇਸ ਤੋਂ ਕਿਤੇ ਨਾ ਕਿਤੇ ਥੋੜੀ ਕਿਰਨ ਦੀ ਆਪਾਂ ਕਹਿ ਲਈਏ ਕਿ ਝਲਕਾਰੀ ਮਿਲਦੀ, ਆਸ ਦੀ ਕਿਰਨ ਦੀ, ਕਿ ਹੋ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਸੀਲਡ ਰਿਪੋਰਟਾਂ ਖੁੱਲਣਗੀਆਂ ਤੇ ਕਾਰਵਾਈ ਜਿਹੜੀ ਆ ਉਹ ਸਾਨੂੰ ਹੁੰਦੀ ਦਿਖਾਈ ਦੇ ਸਕਦੀ ਇਸ ਮਾਮਲੇ 'ਚ। ਪਰ ਜੇ ਉਹ ਕਾਰਵਾਈ ਹੁੰਦੀ ਹੈ ਵਿਜੇ ਜੀ, ਇਹ ਗਰੰਟੀ ਹੈ, ਮੇਰੀ ਗਰੰਟੀ ਆ, ਕੇਜਰੀਵਾਲ ਵਾਲੀ ਨਹੀਂ, ਕਿ ਦੇਖੋ ਫਿਰ ਪਵਾੜੇ ਕਿੱਦਾਂ ਪੈਂਦੇ ਜੀ। ਕਿਉਂਕਿ ਇਹ ਰਿਪੋਰਟ ਦਾ ਕਿਤੇ ਨਾ ਕਿਤੇ ਕਹਿ ਲਓ ਕਿ ਬਹੁਤ ਵੱਡਾ ਹਿੱਸਾ ਤਕਰੀਬਨ ਆਇਆ ਹੋਇਆ ਸਾਹਮਣੇ ਆਇਆ ਹੋਇਆ, ਹਾਲਾਂਕਿ ਖੁੱਲ ਕੇ ਲਿਆਂਦਾ ਨਹੀਂ ਜਾ ਸਕਦਾ ਕਿਉਂਕਿ ਮਾਮਲਾ ਹਾਈਕੋਰਟ ਦਾ ਹੈ। ਪਰ ਇਹ ਤੈਅ ਹੈ ਕਿ ਇਹਦੇ ਵਿੱਚ ਹਿਸਾਬ ਲਾ ਲਓ ਕਿ ਛੋਟੇ ਇੰਸਪੈਕਟਰ ਤੋਂ ਲੈ ਕੇ DGP ਪੱਧਰ ਤੱਕ ਦੇ ਅਫਸਰਾਂ ਦੇ ਜ਼ਿਕਰ ਹੋਣਗੇ ਜੀ। ਮਿੰਟੂ ਜੀ, ਜਿਹੜੇ ਫਲਾਈਟ ਦੀਆਂ ਟਿਕਟਾਂ ਦੇ ਰੀਫੰਡ ਸੰਬੰਧੀ ਨਵੇਂ ਨਿਯਮ ਲਿਆਂਦੇ ਜਾ ਰਹੇ ਨੇ, ਇਹਦੇ ਵਿੱਚ ਕੀ ਚੇਂਜਿਸ ਕੀਤੀਆਂ ਜਾ ਰਹੀਆਂ ਨੇ ਜੀ? ਹਾਂਜੀ, ਤੁਹਾਨੂੰ ਪਤਾ ਥੋੜੇ ਦਿਨਾਂ ਤੋਂ ਬਹੁਤ ਚਰਚਾ ਹੋਈ, ਆਪਾਂ ਵੀ ਅਕਸਰ ਉਹ ਫਲਾਈਟ ਦੇ ਵਿੱਚ ਆ ਹੋ ਗਿਆ ਜੀ, ਫਲਾਈਟ ਦੇ ਵਿੱਚ ਆ ਹੋ ਗਿਆ, ਖਬਰਾਂ ਕਰਦੇ ਰਹੇ ਹਾਂ। ਹੁਣ ਇਹਨਾਂ ਨੇ ਕੀ ਕੀਤਾ, DGCA ਨੇ, ਕਿਉਂਕਿ ਸਖਤਾਈ ਦੇ ਮੋੜ ਦੇ ਵਿੱਚ ਹੈ, ਉਹਨਾਂ ਨੇ ਨਿਯਮ ਬਣਾ ਦਿੱਤੇ ਆ ਕਿ ਬਾਈ ਦੇਖੋ ਗੱਲ ਇਹ ਆ ਕਿ ਜੇਕਰ ਕੋਈ ਵੀ ਏਅਰਲਾਈਨ ਸਰਵਿਸ ਕੰਪਨੀ ਜਿਹੜੀ ਆ ਕਿਸੇ ਵੀ ਪੈਸੈਂਜਰ ਦਾ ਟਿਕਟ ਡਾਊਨਗ੍ਰੇਡ ਕਰਦੀ ਹੈ ਜਾਂ ਉਹਨੂੰ ਬਿਨਾਂ ਦੱਸੇ ਟਿਕਟ ਕੈਂਸਲ ਕਰਦੀ ਹੈ ਜਾਂ ਬੋਰਡਿੰਗ ਤੋਂ ਇਨਕਾਰ ਕਰਦੀ ਹੈ, ਤਾਂ ਟਿਕਟ ਦਾ 30-75% ਉਹਨੂੰ ਰਿਫੰਡ ਕਰਨਾ ਹੀ ਹੋਵੇਗਾ ਹਾਲ ਦੇ ਵਿੱਚ। ਚਾਹੇ ਉਹ, ਮਤਲਬ ਮੈਂ ਦੁਬਾਰਾ ਰਿਪੀਟ ਕਰ ਦੇਣਾ, ਚਾਹੇ ਉਹ ਡਾਊਨਗ੍ਰੇਡ ਕਰਦੀ ਹੈ, ਚਾਹੇ ਕੈਂਸਲ ਕਰਦੀ ਹੈ, ਚਾਹੇ ਬੋਰਡਿੰਗ ਤੋਂ ਇਨਕਾਰ ਕਰਦੀ ਹੈ, ਤਾਂ ਟਿਕਟ ਦਾ 30-75% ਪੈਸਾ ਉਹਨੂੰ ਦੇਣਾ ਪਏਗਾ। ਤਾਂ ਗੱਲ ਇਹ ਹੈ ਕਿ ਨਵੇਂ ਨਿਯਮਾਂ ਦੇ ਤਹਿਤ ਇਹ ਕਹਿੰਦੇ ਘਰੇਲੂ ਫਲਾਈਟਸ ਦੇ ਵਿੱਚ
ਟਿਕਟ ਦੀ ਲਾਗਤ ਦਾ 75% ਰਿਫੰਡ ਦੇਣਾ ਪਵੇਗਾ। ਮਤਲਬ ਕਿ ਜਿਹੜੀ ਡੋਮੈਸਟਿਕ ਫਲਾਈਟ ਹੈ ਉਹਦੇ ਵਿੱਚ ਜੇ ਤੁਸੀਂ ਇੱਦਾਂ ਕਰਦੇ ਹੋ ਤਾਂ 75% ਤੱਕ ਰਿਫੰਡ ਦੇਣਾ ਪਵੇਗਾ। ਇਸ ਤੋਂ ਇਲਾਵਾ ਇੰਟਰਨੈਸ਼ਨਲ ਪੈਸੈਂਜਰ ਵਾਸਤੇ ਵੀ ਜੇ ਕੋਈ ਸਥਿਤੀ ਬਣਦੀ ਹੈ ਤਾਂ 1500 ਕਿਲੋਮੀਟਰ ਵਾਲੀ ਜਿਹੜੀ ਫਲਾਈਟ ਹੈ ਜਾਂ ਉਹਦੇ ਤੋਂ ਘੱਟ ਵਾਲੀ ਹੈ ਉਹਦੇ ਤੇ ਟਿਕਟ ਦੀ ਲਾਗਤ ਦਾ 30%, 1500 ਕਿਲੋਮੀਟਰ ਤੋਂ ਜਿਹੜੀ 3500 ਕਿਲੋਮੀਟਰ ਤੱਕ ਦੀ ਹੈ ਤਾਂ ਉਹਦੇ ਵਿੱਚ 50%, ਤੇ ਜੇ 3500 ਕਿਲੋਮੀਟਰ ਤੋਂ ਜ਼ਿਆਦਾ ਹੈ ਤਾਂ ਉਹਦੇ ਵਿੱਚ 75% ਰਿਫੰਡ ਦਾ ਇਹਨਾਂ ਨੇ ਪ੍ਰਬੰਧ ਕਰ ਦਿੱਤਾ ਹੈ ਕਿ ਤੁਹਾਨੂੰ ਕਰਨਾ ਹੀ ਪਏਗਾ। ਇਹ ਐਕਸ਼ਨ ਦੇ ਵਿੱਚ ਆਏ ਹੋਏ ਨੇ। ਅੱਜ ਵੀ ਇਹਨਾਂ ਨੇ ਜੇ ਤੁਸੀਂ ਦੇਖਿਆ ਹੋਵੇਗਾ ਇੱਕ ਮੁੱਦਾ ਆਪਾਂ ਵਿਚਾਰਿਆ ਵੀ ਸੀਗਾ ਕਿ 55 ਯਾਤਰੀਆਂ ਨੂੰ ਬੰਗਲੌਰ ਦੇ ਵਿੱਚ ਹੀ ਛੱਡ ਕੇ ਉਹ ਜਹਾਜ਼ ਉੱਡ ਗਿਆ ਸੀਗਾ, ਤਾਂ ਹੁਣ ਉਹਦੇ ਵਿੱਚ ਵੀ ਨਾ 10 ਲੱਖ ਰੁਪਈਆ ਜੁਰਮਾਨਾ ਉਸ ਏਅਰਲਾਈਨ ਨੂੰ ਲਾ ਦਿੱਤਾ ਹੈ ਜਿਹਦਾ ਨਾਂ ਗੋ ਫਾਸਟ ਆ। ਗੱਲ ਇਹ ਆ ਕਿ ਬਈ ਹੁਣ ਇਹ ਸਖਤਾਈ ਕਰ ਰਹੇ ਆ, ਵਧੀਆ ਗੱਲ ਹੈ ਕਿਉਂਕਿ ਬਹੁਤ ਹੀ ਬਦਨਾਮੀ ਵਾਲੀਆਂ ਖਬਰਾਂ ਆ ਰਹੀਆਂ ਸਨ। 10 ਦਿਨ ਤੇ ਇੱਦਾਂ ਖਬਰਾਂ ਡਿੱਗੀਆਂ ਜਿੱਦਾਂ ਕਹਿ ਲਓ ਕਿ ਬਈ ਭਾਣ ਡਿੱਗਦੀ ਹੁੰਦੀ ਸੀ ਨਾ ਪੁਰਾਣੇ ਸਮੇਂ ਵਿੱਚ ਵਿਆਹਾਂ ਤੇ, ਛੋਟੇ ਛੋਟੇ ਪੈਸੇ ਤੇ 5, 10, 20 ਰੁਪਈਆ, 2 ਰੁਪਈਏ ਇੱਦਾਂ ਖਬਰਾਂ ਡਿੱਗੀਆਂ ਇਹਨਾਂ ਦੀਆਂ। ਤਾਂ ਖੈਰ ਚੰਗੀ ਗੱਲ ਇਹ ਆ ਕਿ ਹੁਣ DGCA ਨੇ ਇਹ ਬਣਾ ਲਿਆ, ਆਪਣਾ ਪੂਰਾ ਹੌਸਲਾ ਕਰ ਲਿਆ ਕਿ ਅਸੀਂ ਇਹਨਾਂ ਤੇ ਨਕੇਲ ਕੱਸਾਂਗੇ, ਤਾਂ ਵਧੀਆ ਗੱਲ ਹੈ। ਪਰ ਇਹ ਰੂਲ ਜਿਹੜੇ ਆ ਕੱਲੇ ਕਿਤਾਬੀ ਨਹੀਂ ਹੋਣੇ ਚਾਹੀਦੇ, ਇਹਨਾਂ ਨੂੰ ਅਮਲ 'ਚ ਲਿਆਉਣਾ ਚਾਹੀਦਾ। ਜੀ ਮਿੰਟੂ ਜੀ, ਇਹ ਦੱਸਿਓ ਜਿਹੜਾ ਸਰਵੇ ਇੱਕ ਆਇਆ ਸੀ, ਸਰਵੇ ਨੇ ਭਾਜਪਾ ਨੂੰ ਕਾਫੀ ਚਿੰਤਾ ਦੇ ਵਿੱਚ ਪਾ ਦਿੱਤਾ ਸੀ, ਹੁਣ ਉਸ ਤੋਂ ਮਗਰੋਂ ਭਾਜਪਾ ਵੱਲੋਂ ਕੋਈ ਨਵੀਂ ਸਟ੍ਰੈਟਜੀ ਅਪਣਾਈ ਜਾ ਰਹੀ ਹੈ, ਜਾਂ ਇਹ ਕਹਿ ਲਓ ਕਿ ਇੱਕ ਭਾਜਪਾ ਵੱਲੋਂ ਅਜ਼ਮਾਈ ਹੋਈ ਸਟ੍ਰੈਟਜੀ ਉਸ ਨੂੰ ਹੋਰ ਉਹਦਾ ਪਸਾਰ ਕਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ? ਬਿਲਕੁਲ ਜੀ, ਕੁਛ ਸਟੇਟਾਂ ਦੇ ਵਿੱਚ ਇਸ ਸਾਲ ਇਲੈਕਸ਼ਨ ਹੋਣਾ, ਹਰੇਕ ਸਟੇਟ ਦਾ ਇਲੈਕਸ਼ਨ ਜਿਹੜਾ ਹੈ ਭਾਜਪਾ ਦਾ ਬਹੁਤ ਵੱਡਾ ਇਮਤਿਹਾਨ ਹੋਵੇਗਾ। ਔਰ ਖਾਸ ਤੌਰ ਤੇ ਜੇ ਤੁਸੀਂ ਸਾਊਥ ਦੇ ਵਿੱਚ ਜਾਓਗੇ ਤਾਂ ਸਿਰਫ ਇੱਕੋ ਰਾਜ ਮਿਲੇਗਾ ਜਿੱਥੇ ਇਹਨਾਂ ਨੇ ਕਹਿ ਲਓ ਕਿ ਧੱਕ ਮਧੱਕੇ ਦੀ ਸਰਕਾਰ ਬਣਾਈ ਸੀ। ਸਰਕਾਰ ਤੇ ਵੈਸੇ JDS ਤੇ ਕਾਂਗਰਸ ਦੀ ਸੀਗੀ, ਪਰ ਫਿਰ ਇਹਨਾਂ ਨੇ ਕਿਹਾ ਕਿ ਨਹੀਂ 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 ਤੁਸੀਂ ਪਾਸੇ ਹੋ ਜਾਓ, ਸਰਕਾਰ ਅਸੀਂ ਹੀ ਬਣਾਵਾਂਗੇ, ਅਸੀਂ ਹੀ ਚਲਾਵਾਂਗੇ। ਖੈਰ ਇਹਨਾਂ ਨੇ ਉਹ ਜਿਵੇਂ ਤੁਹਾਨੂੰ ਪਤਾ ਹੀ ਸ਼ਾਂਗ ਸ਼ਿੰਗਈਆ ਕਰਕੇ ਤੇ ਸਰਕਾਰ ਜਿਹੜੀ ਸੀ ਉਹ ਆਪਣੀ ਚਲਾ ਲਈ। ਤਾਂ ਬਹਿਰਹਾਲ ਉੱਥੇ ਕੀ ਹੈ ਕਿ ਇਸ ਵਾਰੀ ਜਿਹੜਾ ਇਲੈਕਸ਼ਨ ਦਾ ਪੇਚ ਫਸਿਆ ਉਹ ਇੰਨਾ ਕਸੂਤਾ ਹੋ ਗਿਆ ਕਿ ਪਹਿਲੇ ਸਰਵਿਆਂ ਦੇ ਵਿੱਚ ਹੀ ਭਾਰਤੀ ਜਨਤਾ ਪਾਰਟੀ ਜਿਹੜੀ ਉਹ ਸਿਮਟਦੀ ਨਜ਼ਰ ਆ ਰਹੀ ਹੈ। ਮਤਲਬ ਕਿ ਭਾਰਤੀ ਜਨਤਾ ਪਾਰਟੀ ਦੇ ਕੋਲ ਸੀਟਾਂ ਜਿਹੜੀਆਂ ਰਹਿੰਦੀਆਂ ਨੇ ਸਰਵੇ ਦੇ ਮੁਤਾਬਕ ਉਹ ਤਕਰੀਬਨ 60-65 ਦੇ ਵਿਚਾਲੇ ਨੇ। ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤਾਂ ਜਿਹੜੀ ਕਾਂਗਰਸ ਆ ਇਹਨਾਂ ਵਾਸਤੇ ਇੱਕ ਹੌਸਲੇ ਦੀ ਗੱਲ ਇਹ ਆ ਕਿ ਕਾਂਗਰਸ ਵੀ ਜਿਹੜੀ ਹੈ ਉਹ 80-90 ਤੋਂ ਟੱਪਦੀ ਨਜ਼ਰ ਨਹੀਂ ਆ ਰਹੀ ਸਰਵਿਆਂ ਦੇ ਮੁਤਾਬਕ। ਤਾਂ ਇੱਥੇ ਹੁਣ ਇਹਨਾਂ ਨੇ ਜਿਹੜਾ ਉਹ ਤੁਹਾਨੂੰ ਪਤਾ ਹੈ ਕਰਨਾਟਕ ਦੇ ਵਿੱਚ ਜੋ ਚੱਲਿਆ ਸੀ, ਚਾਹੇ ਉਹ ਹਿਜ਼ਾਬ ਦਾ ਮਸਲਾ ਹੋਵੇ, ਚਾਹੇ ਕੁਛ ਹੋਰ ਇਸ ਤਰ੍ਹਾਂ ਦੇ ਬੜੇ ਮਤਲਬ ਕਿ ਕੱਟੜਪੁਣੇ ਵਾਲੇ ਜਿਹੜੇ ਮਸਲੇ ਆ ਜਿਹੜੇ ਉਹ ਚੁੱਕੇ ਗਏ ਸੀਗੇ, ਤਾਂ ਉਹਨਾਂ ਨੂੰ ਦਰਕਿਨਾਰ ਕਰਨਾ ਸ਼ੁਰੂ ਕਰ ਦਿੱਤਾ ਹੈ। ਬਹਿਰਹਾਲ ਯਾਨੀ ਉਹ ਜਿਹੜੇ ਧਰਮ ਦੇ ਮਸਲੇ ਜਾਂ ਫਿਰਕੂ ਮਸਲੇ ਉਹਨਾਂ ਨੂੰ ਸਾਈਡਲਾਈਨ ਕਰਕੇ ਹੁਣ ਇਹਨਾਂ ਨੇ ਗੁਜਰਾਤ ਵਾਲਾ ਫਾਰਮੂਲਾ ਹੀ ਉੱਥੇ ਅਪਣਾਉਣ ਜਾਂ ਦਰਾਉਣ ਦਾ ਤਹਈਆ ਜਿਹੜਾ ਕਰ ਲਿਆ, ਤਹਮਲ ਕਰ ਲਿਆ ਕਿ ਗੁਜਰਾਤ ਦੇ ਫਾਰਮੂਲੇ ਦੇ ਤਹਿਤ ਜਿਸ ਤਰ੍ਹਾਂ 30% ਵਿਧਾਇਕਾਂ ਦੀ ਟਿਕਟ ਕੱਟ ਦਿੱਤੀ ਐਨ ਮੌਕੇ ਤੇ, ਹੋ ਸਕਦਾ ਕਿ ਚੀਫ ਮਿਨਿਸਟਰ ਬਦਲਿਆ ਸੀਗਾ ਜਿਵੇਂ ਕਿ ਉਹਦੀ ਥਾਂ ਤੇ ਨਵਾਂ ਚਿਹਰਾ ਦੇ ਦਿੱਤਾ ਜਾਵੇ। ਸੁਣ ਦੇ ਵਿੱਚ ਇਹ ਆ ਰਿਹਾ ਕਿ ਯਦੀ ਯੂਰਪਾ ਨੂੰ ਅੱਗੇ ਲਾਇਆ ਜਾ ਸਕਦਾ ਫਿਰ ਦੁਬਾਰਾ ਤੋਂ। ਹਾਲਾਂਕਿ ਜੇ ਤੁਸੀਂ ਇਹਨਾਂ ਦਾ ਫਾਰਮੂਲਾ ਦੇਖੋਗੇ ਉਮਰ ਵਾਲਾ ਤੇ 70 ਤੋਂ ਉੱਤੇ ਵਾਲੇ ਨੂੰ ਕਹਿੰਦੇ ਕਿ ਤੂੰ ਮਾਰਗਦਰਸ਼ਨ ਮੰਡਲ ਦੇ ਵਿੱਚ ਹੋ ਜਾ ਮਿੱਤਰਾ। ਇੱਥੇ 79 ਸਾਲ ਦਾ ਹੈ ਯੇਦੀ ਯੂਰਪਾ, ਤਾਂ ਯੇਦੀ ਨੂੰ ਕੰਪੇਨ ਦੀ ਜਿਹੜੀ ਲੀਡ ਦਿੱਤੀ ਜਾ ਰਹੀ ਆ। ਮਤਲਬ ਕਿ ਉਹ ਜਿਹੜੀ ਕੱਟੜਪੁਣੇ ਵਾਲੀ ਇਹਨਾਂ ਦੀ ਸਟ੍ਰੈਟਜੀ ਸੀਗੀ ਉਹ ਇਹਨਾਂ ਨੂੰ ਛੱਡਣੀ ਪਈ ਆ, ਡਿਵੈਲਪਮੈਂਟ ਦੀ ਗੱਲ ਕਰਨੀ ਪਈ ਆ, ਔਰ ਫਿਰ ਉਹੀ ਫਾਰਮੂਲਾ ਲਾਗੂ ਕਰਨਾ ਪੈ ਰਿਹਾ ਹੈ ਜੋ ਗੁਜਰਾਤ ਦੇ ਵਿੱਚ ਕੀਤਾ ਸੀਗਾ। ਮਤਲਬ ਇੱਕ ਸਰਵੇ ਇਹਨਾਂ ਦਾ ਨਾ ਜਿਹੜਾ ਅੰਦਰੂਨੀ ਹੁੰਦਾ ਹੈ ਵਿਜੇ ਜੀ, ਖਾਸ ਤੌਰ ਤੇ RSS ਦੇ ਸਰਵੇ ਹੁੰਦੇ ਰਹਿੰਦੇ ਨੇ, ਇਹ ਕੀ ਕਰਦੇ ਆ ਕਿ ਸ਼ਾਟੀ ਕਰ ਲੈਂਦੇ ਆ ਕਿ ਦੇਖੋ ਗੱਲ ਇਹ ਆ ਕਿ ਹਿੰਦੂ ਸਾਨੂੰ ਵੋਟ ਪਾ ਦੇਵੇਗਾ, ਕੋਈ ਚੱਕਰ ਨਹੀਂ ਨਰਿੰਦਰ ਮੋਦੀ ਦੇ ਮੂੰਹ ਨੂੰ, ਪਰ ਸਥਾਨਕ ਲੀਡਰ ਪ੍ਰਤੀ ਗੁੱਸਾ ਹੈ ਤਾਂ ਕਿਉਂ ਨਾ ਉਸ ਸਥਾਨਕ ਪੱਧਰ ਦੇ ਲੀਡਰ ਨੂੰ ਘਰ ਨੂੰ ਤੋਰ ਦਿਓ, ਉਹਨੂੰ ਪਾਸੇ ਕਰ ਦਿਓ, ਉਹਦੀ ਥਾਂ ਤੇ ਨਵਾਂ ਚਿਹਰਾ ਦੇ ਦਿਓ, ਤਾਂ ਵੋਟਰ ਮਹਿਸੂਸ ਕਰਦਾ ਕਿ ਮੇਰੀ ਗੱਲ ਸੁਣੀ ਗਈ, ਇਸ ਬੰਦੇ ਨੂੰ ਸਬਕ ਸਿਖਾਉਣਾ ਸੀ, ਇਹ ਤੇ ਪਾਸੇ ਹੋ ਗਿਆ, ਹੁਣ ਮੋਦੀ ਜਿੰਦਾਬਾਦ। ਇਸ ਕਰਕੇ ਇਸ ਫਾਰਮੂਲੇ ਨੂੰ ਇੱਥੇ ਲਾਗੂ ਕਰਨ ਦੀ ਤਿਆਰੀ ਇਹਨਾਂ ਨੇ ਤਕਰੀਬਨ ਕਰ ਲਈ ਆ ਜੀ। ਤੇ ਮਿੰਟੂ ਜੀ, ਅੱਜ ਹਾਕੀ ਦੇ ਵਰਲਡ ਕੱਪ ਦੇ ਵਿੱਚੋਂ ਕੀ ਅਪਡੇਟ ਹੈ ਜੀ, ਸੈਮੀਫਾਈਨਲ 'ਚ ਕੀ ਬਣਿਆ? ਬਿਲਕੁਲ, ਬੜੇ ਧੱਕਣ ਮੈਚ ਸੀਗੇ ਜੀ ਅੱਜ। ਅਫਸੋਸ ਇਹ ਹੈ ਕਿ ਮੈਂ ਖੁਦ ਨਹੀਂ ਵੇਖ ਸਕਿਆ, ਪਰ ਜਿਹੜਾ ਰਿਜ਼ਲਟ ਆ ਕੇ ਦੇਖਿਆ ਤਾਂ ਵਾਕਿਆ ਬਹੁਤ ਧੱਕਣ ਮੈਚ, ਬਹੁਤ ਹੀ ਧੱਕਣ ਮੈਚ ਸੀਗੇ। ਤਾਂ ਸ਼ੂਟ ਆਊਟ ਦੇ ਵਿੱਚ ਬੈਲਜੀਅਮ 3-2 ਨਾਲ ਜਿੱਤ ਗਿਆ ਨੈਦਰਲੈਂਡ ਤੋਂ।
ਬਹੁਤ ਕਰੜੀ ਟੱਕਰ ਸੀਗੀ, 2-2 ਦਾ ਮੁਕਾਬਲਾ ਬਰਾਬਰ ਰਿਹਾ, ਪਰ ਜਿਹੜਾ ਪਹਿਲਾ ਸੈਮੀਫਾਈਨਲ ਹੋਇਆ ਆਸਟ੍ਰੇਲੀਆ ਵਰਸਸ ਜਰਮਨੀ, ਜੀ ਉਹ ਤੇ ਇਹ ਤੋਂ ਵੀ ਤਾਕਤ ਸੀਗਾ, ਤਾਂ ਜਿਹਦੇ ਵਿੱਚ ਆਖਰ ਚ ਜਰਮਨ ਫੁੱਲ ਟਾਈਮ ਦੇ ਵਿੱਚ 4-3 ਦੇ ਨਾਲ, ਯਾਨੀ ਆਸਟ੍ਰੇਲੀਆ ਦਾ ਸਫ਼ਰਾ ਤੋੜ ਗਿਆ, ਤਾਂ ਜਰਮਨ 4-3 ਨਾਲ ਜੇਤੂ ਰਿਹਾ। ਤਾਂ ਬੈਲਜੀਅਮ ਤੇ ਨੀਦਰਲੈਂਡਸ ਦਾ ਮੈਚ ਤਾਂ ਕਹਿੰਦੇ ਕਿ ਬਹੁਤ ਹੀ ਆਲਾ ਸੀਗਾ, ਜਿਹਦੇ ਵਿੱਚ ਪੈਰ ਪੈਰ ਤੇ ਸੱਟਾਂ ਹੋਈਆਂ, ਕਦੇ ਉਹ ਉੱਤੇ ਕਦੇ ਉਹ ਉੱਤੇ। ਤਾਂ ਖੈਰ ਦੋਵੇਂ ਸੈਮੀ ਜਿਹੜੇ ਹੋ ਗਏ ਆ। ਹੁਣ ਇੰਡੀਆ ਦਾ ਮੈਚ ਜਿਹੜਾ ਉਹ ਕੱਲ ਨੂੰ 9th ਤੋਂ 12th ਪੋਜੀਸ਼ਨ ਵਾਸਤੇ ਖੇਡਿਆ ਜਾਏਗਾ ਸਾਊਥ ਅਫਰੀਕਾ ਦੇ ਨਾਲ ਜੀ। ਤੇ ਇਸ ਤੋਂ ਬਾਅਦ ਪੋਜੀਸ਼ਨਾਂ ਦਾ ਹੁੰਦਾ ਨਾ ਕਿ ਵਰਲਡ ਕੱਪ ਦੇ ਵਿੱਚ ਜੀ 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 5ਵੇਂ ਤੇ ਕੌਣ, 6ਵੇਂ ਤੇ ਕੌਣ, 7ਵੇਂ ਤੇ, 8ਵੇਂ ਤੇ ਕੌਣ। ਕੁਆਟਰ ਵਾਲੀਆਂ ਤਾਂ 8ਵੇਂ ਤੱਕ ਆ ਗਈਆਂ, ਇੰਡੀਆ ਜੀ ਤਾਂ ਸੁੱਖ ਨਾਲ ਉੱਥੋਂ ਤੱਕ ਪਹੁੰਚੇ ਨਾ। ਜੀ ਤਾਂ ਫਿਰ ਹੁਣ ਹੋਇਆ ਕਿ 9th ਤੋਂ 12th ਪੋਜੀਸ਼ਨ ਵਾਸਤੇ ਖੇਡਣਾ ਇੰਡੀਆ ਨੇ, ਤਾਂ ਉਹਦੇ ਵਿੱਚ ਜਾਪਾਨ ਨੂੰ ਕੱਲ ਇਹਨਾਂ ਨੇ ਬਹੁਤ ਬੁਰੀ ਤਰ੍ਹਾਂ ਦਰੜ ਦਿੱਤਾ ਸੀ। ਕੱਲ ਲੱਗਿਆ ਮੈਨੂੰ ਕਿ ਵਾਕਿਆ ਇੰਡੀਆ ਖੇਡ ਰਿਹਾ, ਪਹਿਲਾਂ ਤਾਂ ਇਹ ਲੱਗਦਾ ਸੀ ਜਿਵੇਂ ਨਾ ਸੁੱਤੇ ਮੁੰਡੇ ਰਜਾਈਆਂ ਚੋਂ ਕੱਢ ਕੇ ਮੂੰਹ ਧਵਾ ਕੇ ਛੱਟੇ ਮਰਵਾ ਕੇ, ਜਿਵੇਂ ਕਈ ਵਾਰ ਪਠਾ ਦਿੰਦੇ, ਉੱਠ ਉੱਠ ਬੇਟਾ ਉੱਠ ਉੱਠ, ਚੱਲ ਚੱਲ ਸਕੂਲੇ ਚੱਲ, ਤਾਂ ਇੱਦਾਂ ਜਿਵੇਂ ਗਰਾਊਂਡ ਚ ਵਾੜ ਦਿੱਤੇ ਹੁੰਦੇ ਨੇ। ਪਰੰਤੂ ਕੱਲ ਲੱਗਿਆ ਕਿ ਇੰਡੀਆ ਦੀ ਟੀਮ ਖੇਡ ਰਹੀ ਹੈ, 7-0 ਨਾਲ ਹਰਾਇਆ ਜਾਪਾਨ ਨੂੰ। ਤਾਂ ਉਸ ਤੋਂ ਬਾਅਦ ਹੁਣ 9th ਤੋਂ ਜਿਹੜੀ 12th ਤੱਕ ਦੀ ਪੋਜੀਸ਼ਨ ਲਈ ਇਹ ਮੁਕਾਬਲੇ ਹੋਣਗੇ, ਉਹਦੇ ਵਿੱਚ ਸਾਊਥ ਅਫਰੀਕਾ ਨਾਲ ਕੱਲ ਨੂੰ ਭਿੜੇਗਾ ਇੰਡੀਆ ਦੇ ਸ਼ਾਮ ਦੇ 7 ਵਜੇ ਇੰਡੀਆ। ਜੀ ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਆ? ਜੀ ਜ਼ਰੂਰ, ਖੁਸ਼ਨੁਮਾ ਖਬਰ ਵੀ ਚੱਕੋ। ਖੁਸ਼ਨੁਮਾ ਖਬਰ ਆਪਾਂ ਕਬਾੜ ਦੀ ਲੈਂਦੇ ਹਾਂ ਕਿ ਕਬਾੜ ਤੋਂ ਵੀ ਕੀ ਕੁਛ ਬਣਾਇਆ ਜਾ ਸਕਦਾ ਹੈ ਸੂਰ। ਤਾਂ ਗੱਲ ਹੈ ਪਟਿਆਲਾ ਦੀ, ਬਾਗਾਂ ਦਾ ਸ਼ਹਿਰ ਕਹਿੰਦੇ, ਰਾਗਾਂ ਦਾ ਸ਼ਹਿਰ, ਅਮਰਿੰਦਰ ਦਾ ਵੀ ਸ਼ਹਿਰ ਹੈ, ਤਾਂ ਹੋਰ ਵੀ ਸਿੱਧੂ ਦਾ ਵੀ ਸ਼ਹਿਰ ਹੈ, ਹੋਰ ਵੀ ਬਹੁਤ ਸਾਰੇ ਲੀਡਰ ਹੈ, ਟੌੜਿਆ ਦਾ ਵੀ ਸ਼ਹਿਰ ਹੈ, ਤੇ ਗੱਲ ਰਖੜਾ ਦੀ ਵੀ ਹੈ, ਰਖੜਾ ਦਾ ਵੀ ਸ਼ਹਿਰ ਹੈ। ਤਾਂ ਖੈਰ ਪਟਿਆਲੇ ਦੇ ਵਿੱਚੋਂ ਕੀ ਹੈ ਕਿ ਇੱਕ ਖਬਰ ਮੈਨੂੰ ਪੜ੍ਹਨ ਨੂੰ ਮਿਲੀ, ਉਹਦੇ ਵਿੱਚ ਕਮਾਲ ਦਾ ਕੰਮ ਕੀਤਾ ਜਿਹੜੇ ਨਿਗਮ ਦੇ ਬਾਗਬਾਨੀ ਬ੍ਰਾਂਚ ਦੇ ਐਕਸੀਅਨ ਹੈ ਦਲੀਪ ਕੁਮਾਰ ਜੀ, ਇਹਨਾਂ ਨੇ ਜੋ ਕੂੜਾ ਹੁੰਦਾ ਕਰਦਾ, ਮਤਲਬ ਕਿ ਜੋ ਕਹਿ ਲਓ ਕਚਰਾ ਜਿਹੜਾ ਹੁੰਦਾ, ਇਹਨਾਂ ਚੀਜ਼ਾਂ ਤੋਂ ਕਬਾੜ ਹੁੰਦਾ, ਇਹਨਾਂ ਚੀਜ਼ਾਂ ਤੋਂ ਇੱਕ ਸ਼ਾਨਦਾਰ ਕੈਫੇ ਤਿਆਰ ਕੀਤਾ ਹੈ, ਬੜਾ ਮਤਲਬ ਕਿ ਐ ਦਿਲਕਸ਼, ਬੜੀ ਡਿਜ਼ਾਇਨਿੰਗ ਸਿਰੇ ਦੀ ਕੀਤੀ ਹੈ। ਤਾਂ ਹਿਸਾਬ ਲਾ ਲਓ ਕਿ ਆਪਾਂ ਵੈਸੇ ਉਦਾਂ ਕਹਿ ਦਿੰਦੇ ਹਾਂ ਕਿ ਜਿਹੜਾ ਜੀ ਕੋਈ ਸਰਕਾਰੀ ਜੋਬ ਤੇ ਇੱਥੇ ਬਹਿ ਜਾਂਦਾ, ਕੁਰਸੀ ਤੇ ਬਹਿ ਜਾਂਦਾ, ਤਾਂ ਬਸ ਉਹਨੂੰ ਕੁਛ ਕਰਨ ਦੀ ਜ਼ਰੂਰਤ ਨਹੀਂ ਹੈ। ਪਰ ਕੁਛ ਲੋਕ ਹੁੰਦੇ ਨੇ ਕਿ ਜਿਹੜੇ ਬਹੁਤ ਕੁਛ ਕਰਦੇ ਆ। ਤਾਂ 3 ਇਡੀਅਟ ਤੁਸੀਂ ਫਿਲਮ ਵੀ ਦੇਖੀ ਹੋਣੀ ਹੈ, ਉਹ ਇੱਕ ਸੱਚੀ ਕਹਾਣੀ ਤੇ ਆਧਾਰਿਤ ਹੈ ਨਾ, ਕਿ ਕੁਛ ਲੋਕ ਹੈ ਜਿਹੜੇ ਉਹ ਕਦੇ ਵੀ ਜ਼ਿੰਦਗੀ ਚ ਕਿਤੇ ਵੀ ਹੋਣ, ਕਿਸੇ ਵੀ ਥਾਂ ਤੇ ਹੋਣ, ਕੁਛ ਨਾ ਕੁਛ ਸਮਾਜ ਵਾਸਤੇ ਕਰਦੇ ਰਹਿੰਦੇ। ਤਾਂ ਇਸ ਐਕਸੀਅਨ ਨੇ ਵੀ ਬਹੁਤ ਸ਼ਾਨਦਾਰ ਮਿਸਾਲ ਦਿੱਤੀ ਹੈ। ਸੋ ਇੱਕ ਤੇ ਆ ਕਿ ਕੂੜੇ ਦਾ, ਕਬਾੜ ਦਾ ਉਪਯੋਗ ਹੋ ਰਿਹਾ, ਵਰਤੋਂ ਹੋ ਰਹੀ ਸਾਰਥਕ ਤਰੀਕੇ ਨਾਲ ਕੀਤੀ ਜਾ ਰਹੀ ਹੈ। ਦੂਸਰਾ ਇਹ ਹੈ ਕਿ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ, ਇੰਨੀ ਸ਼ਾਨਦਾਰ ਡਿਜ਼ਾਇਨਿੰਗ ਕੀਤੀ ਹੈ ਕਿ ਲੋਕੀ ਕਹਿੰਦੇ ਕਿ ਬੱਲੇ ਬੱਲੇ ਮਿੱਤਰਾ ਤੂੰ ਤੇ ਕਮਾਲ ਕਰ ਦਿੱਤੀ ਹੈ। ਜੀ